Hello everyone. Today I am preparing tutorial of charcoal ashes. When I prepared the old charcoal ashes, that time also I have started that with the tutorial, and these are also fresh charcoal ashes. I am going to prepare this tutorial in Punjabi so that everyone can understand. So I request someone to translate that and write it down in the comment section. I will pin that comment. So ਇਹ ਬਿਲਕੁਲ ਫਰੈਸ਼ ਪਿਓਰ ਚਾਰਕੋਲ ਐਸ਼ਸ ਨੇਗੀਆਂ। ਇਹਦੇ ਵਿੱਚ ਅਜੇ ਕੁਝ ਵੀ ਮਿਕਸ ਨਹੀਂ ਆ। ਇਹ ਚਾਰਕੋਲ ਐਸ਼ਸ ਭੱਠੇ ਤੋਂ ਮਿਲ ਜਾਂਦੀਆਂ ਨੇਗੇ, ਜਿੱਥੇ ਨਾ ਕੋਲਾ ਜਲਾਇਆ ਜਾਂਦਾ ਗਾ, ਜਿੱਥੇ ਇੱਟਾਂ ਬਣਦੀਆਂ ਨੇ ਨਾ, ਉਹ ਇੱਟਾਂ ਨੂੰ ਪਕਾਉਣ ਲਈ ਕੋਲਾ ਜਲਾਇਆ ਜਾਂਦਾ, ਉੱਥੋਂ ਇਹ ਐਸ਼ਸ ਮਿਲ ਜਾਂਦੀਆਂ ਨੇਗੀਆਂ। ਚਾਰਕੋਲ ਨੂੰ ਬਰਨ ਕਰਨ ਤੋਂ ਬਾਅਦ, ਮਤਲਬ ਚਾਰਕੋਲ ਨੂੰ ਜਦੋਂ ਜਲਾਉਂਦੇ ਆਪਾਂ, ਉਸ ਤੋਂ ਬਾਅਦ ਜਿਹੜੀ ਰਾਖ ਮਿਲਦੀ ਹੈ, ਐਸ਼ ਕਹਿੰਦੇ ਜਿਹਨੂੰ ਆਪਾਂ, ਇਹ ਉਹੀ ਚਾਰਕੋਲ ਐਸ਼ਸ ਨੇਗੀਆਂ। ਰਾਖ ਹੁੰਦੀ ਹੈ ਜਿਹੜੀ ਚਾਰਕੋਲ ਦੀ, ਇਹ ਬਿਲਕੁਲ ਫਰੈਸ਼ ਹੈ। ਇਹ ਥੋੜੀ ਬਹੁਤ ਹੀ ਜ਼ਿਆਦਾ ਲਾਈਟ ਵੇਟ ਹੁੰਦੀ ਆ, ਮਤਲਬ ਇਹ ਸਾਰੀ ਹੈ ਜਿਹੜੀ ਇਹਦਾ ਨਾ ਬਹੁਤ ਵੇਟ ਮਤਲਬ ਘੱਟ ਹੋਏਗਾ, ਬਹੁਤ ਹੀ ਲਾਈਟ ਵੇਟ ਹੁੰਦੀ ਆ। ਇਸ ਕਰਕੇ ਨਾ ਇਹਦੀ ਥੋੜੀ ਸਾਊਂਡ ਆ ਜਿਹੜੀ ਘੱਟ ਆਉਂਦੀ ਆ, ਤੇ ਸੌਫਟ ਹੋਣ ਕਰਕੇ ਨਾ ਇਹਦੀ ਸ਼ੇਪ ਆ ਜਿਹੜੀ ਉਹ ਬਾਈਂਡ ਵੀ ਨਹੀਂ ਹੁੰਦੀ, ਮਤਲਬ ਉਹਦੀ ਸ਼ੇਪ ਬਣਦੀ ਨਹੀਂ, ਇੱਦਾਂ ਖਿਲਰ ਜਾਂਦੀ ਆ। ਚਾਹੇ ਜਿੰਨਾ ਮਰਜ਼ੀ ਪਾਣੀ ਪਾ ਦਿਓ, ਜਦੋਂ ਉਹ ਸੁੱਕ ਜਾਏਗੀ ਉਹ ਪਿਕ ਨਹੀਂ ਕਰ ਪਾਵਾਂਗੇ ਆਪਾਂ, ਇੰਨੀ ਜ਼ਿਆਦਾ ਸੌਫਟ ਹੋ ਜਾਂਦੀ ਆ। ਇਸ ਕਰਕੇ ਇਹਦੇ 'ਚ ਕੁਝ ਨਾ ਕੁਝ, ਕੋਈ ਨਾ ਕੋਈ ਮਟੀਰੀਅਲ ਯੂਜ਼ ਕਰਨਾ ਜ਼ਰੂਰੀ ਹੀ ਹੈ। ਮਤਲਬ ਤੁਸੀਂ ਚਾਹੇ ਤਾਂ ਪਿਓਰ ਸੀਮੈਂਟ ਯੂਜ਼ ਕਰ ਲਿਓ ਇਹਦੇ 'ਚ ਹਲਕਾ ਜਿਹਾ, ਚਾਹੋ ਤਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕੰਕਰੀਟ ਯੂਜ਼ ਕਰ ਲਿਓ, ਜਿੱਦਾਂ ਕਿ ਮੈਂ ਇਹਦੇ ਵਿੱਚ ਇਹ ਵਾਲਾ ਵਾਈਟ ਕੰਕਰੀਟ ਯੂਜ਼ ਕਰ ਰਹੀ ਹਾਂ ਨਾ। ਇਹਦੀ ਹੈਲਪ ਨਾਲ ਹੀ ਇਹ ਜਿਹੜੀ ਸ਼ੇਪ ਆ ਬਾਈਂਡ ਹੋਏਗੀ, ਸ਼ੇਪ ਬਣੇਗੀ, ਅਦਰਵਾਈਜ਼ ਸ਼ੇਪ ਨਹੀਂ ਬਣੇਗੀ ਇਹਦੀ। ਜਿਹੜਾ ਪਿਛਲਾ ਚਾਰਕੋਲ ਐਸ਼ ਉਹਦੇ ਵਿੱਚ ਮੈਂ ਪਿਓਰ ਸੀਮੈਂਟ ਐਡ ਨਹੀਂ ਕੀਤਾ ਤਾ, ਬਟ ਇਹ 'ਚ ਥੋੜ੍ਹਾ ਜਿਹਾ ਪਿਓਰ ਸੀਮੈਂਟ ਮੈਂ ਐਡ ਕਰਾਂਗੀ ਹਲਕਾ ਜਿਹਾ, ਤਾਂ ਕਿ ਇਹਦੀ ਸ਼ੇਪ ਆ ਜਿਹੜੀ ਸਹੀ ਤਰੀਕੇ ਨਾਲ ਬਣੇ। ਠੀਕ ਹੈ, ਇਹ ਵਾਲਾ ਚਾਰਕੋਲ ਹੈ ਜਿਹੜਾ ਆਈ ਥਿੰਕ ਮੋਰ ਦੈਨ 5 kg ਹੈ ਇਹ, ਹੈ ਨਾ। 8 kg ਵੀ ਹੋ ਸਕਦਾ, 10 kg ਵੀ ਹੋ ਸਕਦਾ ਹੈ ਨਾ। ਤੇ ਜਿਹੜਾ ਵਾਈਟ ਕੰਕਰੀਟ ਆ, ਇਹ ਮੇਰੇ ਕੋਲ ਟੋਟਲ 10 kg ਬੈਗ ਆ, ਬਟ ਮੈਂ ਫਿਲਹਾਲ ਸਾਰਾ ਨਹੀਂ ਯੂਜ਼ ਕਰਾਂਗੀ, ਮੈਂ ਹਾਫ ਯੂਜ਼ ਕਰਾਂਗੀ। ਹਾਫ ਮੀਨਸ 5 kg ਯੂਜ਼ ਕਰਾਂਗੀ ਮੈਂ। ਤੇ ਸਲੋਲੀ ਜਿੱਦਾਂ ਜਿੱਦਾਂ ਇਹ ਟੈਕਸਚਰ ਦੀ ਮਤਲਬ ਵੀਡੀਓ ਬਣਾਉਂਦੀ ਜਾਵਾਂਗੀ, ਮੈਂ ਹੋਰ ਉਹਦੇ 'ਚ ਐਡ ਕਰਦੀ ਜਾਵਾਂਗੀ। ਟੋਟਲ 10 kg ਜਿਹੜਾ ਵਾਈਟ ਕੰਕਰੀਟ ਹੈ ਇਹਦੇ ਵਿੱਚ ਮੈਂ ਐਡ ਕਰਾਂਗੀ। ਤੇ ਆਈ ਥਿੰਕ 8 ਜਾਂ 10 kg ਇਹ ਚਾਰਕੋਲ ਐਸ਼ਸ ਵੀ ਹੋਣੇ, ਕਿਉਂਕਿ ਫੁੱਲ ਬੜਾ ਬੈਗ ਸੀ, ਹਾਫ ਨਹੀਂ ਸੀ, ਫੁੱਲ ਸੀ ਉਹ ਬੜਾ ਬੈਗ। ਤੇ ਆਈ ਥਿੰਕ ਨੀਅਰ ਅਬਾਊਟ 10 kg ਹੈਗੀਆਂ ਨੇਗੀਆਂ। ਤੇ ਇਹਦੇ ਵਿੱਚ ਆਪਾਂ ਜਿਹੜਾ ਵਾਈਟ ਕੰਕਰੀਟ ਮਿਕਸ ਕਰ ਲਈਏ, ਹਾਫ ਕੇ ਮਤਲਬ 5 kg ਵਾਈਟ ਕੰਕਰੀਟ ਮੈਂ ਇਹਦੇ 'ਚ ਯੂਜ਼ ਕਰ ਰਹੀ ਹਾਂ, ਤਾਂ ਕਿ ਇਹਦੀ ਸ਼ੇਪ ਆ ਨਾ ਜਿਹੜੀ ਉਹਨੂੰ ਆਪਾਂ ਪਿਕ ਕਰ ਸਕੀਏ, ਬਾਈਂਡ ਹੋ ਜੇ ਉਹ ਚੰਗੀ ਤਰ੍ਹਾਂ। ਤੇ ਥੋੜਾ ਪਿਓਰ ਸੀਮੈਂਟ ਵੀ ਇਹਦੇ 'ਚ ਯੂਜ਼ ਕਰਾਂਗੇ ਆਪਾਂ। ਠੀਕ ਹੈ, ਥੋੜਾ ਹੋਰ ਵਾਈਟ ਕੰਕਰੀਟ ਪਾ ਦਈਏ। ਇਹ ਵਾਲਾ ਵਾਈਟ ਕੰਕਰੀਟ ਆ 10 kg ਹੈ, ਤੇ ਆਪਾਂ ਇਹ 5 kg ਯੂਜ਼ ਕਰਾਂਗੇ ਇਸ ਵਾਲੇ ਟੈਕਸਚਰ ਦੇ ਵਿੱਚ। ਠੀਕ ਹੈ, ਇਹ ਵਾਲਾ ਵਾਈਟ ਕੰਕਰੀਟ ਆ ਜਿਹੜਾ ਮੈਂ ਲੈ ਕੇ ਆਂਦਾ ਗਾ, ਮੈਂ ਤੁਹਾਨੂੰ ਦੱਸਿਆ ਤੇ ਨਾ 3 ਟਾਈਪ ਵਾਈਟ ਕੰਕਰੀਟ ਲੈ ਕੇ ਆਈ ਹਾਂ ਮੈਂ। ਇਹ ਨੰਬਰ 1 ਹੈ, ਮਤਲਬ ਇਹ ਨੰਬਰਸ 'ਚ ਹੁੰਦਾ ਇਹਦਾ ਸਾਈਜ਼ ਆ ਜਿਹੜਾ, ਇਹ ਨੰਬਰ 1 ਸਾਈਜ਼ ਆ। 0 ਨੰਬਰ ਵੀ ਹੁੰਦਾ, 1 ਵੀ ਹੁੰਦਾ, ਤੇ ਇਹ ਆ ਜਿਹੜਾ 1 ਹੈ, ਤੇ ਜਿਹੜਾ ਪਹਿਲਾਂ ਵਾਲੇ 'ਚ ਯੂਜ਼ ਕੀਤਾ ਹੋਇਆ ਉਹ 0 ਨੰਬਰ ਹੈ। ਠੀਕ ਹੈ, ਇਹ ਵਾਲਾ ਵਾਈਟ ਕੰਕਰੀਟ ਹੁਣ ਆਪਾਂ ਚਾਰਕੋਲ ਐਸ਼ਸ 'ਚ ਯੂਜ਼ ਕਰ ਰਹੇ ਹਾਂ। ਚੰਗੀ ਤਰ੍ਹਾਂ ਇਹਨੂੰ ਸਾਰੇ ਨੂੰ ਆਪਾਂ ਮਿਕਸ ਵੀ ਕਰਾਂਗੇ। ਇਹਦੀ ਹੈਲਪ ਨਾਲ ਨਾ ਇਹ ਥੋੜਾ ਬਾਈਂਡ ਹੋ ਜਾਏਗਾ, ਮਤਲਬ ਇਹਦੀ ਸ਼ੇਪ ਬਣ ਜਾਏਗੀ, ਅਦਰਵਾਈਜ਼ ਇੰਨਾ ਜ਼ਿਆਦਾ ਸੌਫਟ ਆ ਨਾ ਇਹਦੀ ਸ਼ੇਪ ਨਹੀਂ ਬਣਦੀ। ਲੈਟਸ ਮਿਕਸ ਦਿਸ। ਇਹਨੂੰ ਮਿਕਸ ਕਰ ਲਈਏ, ਤੇ ਥੋੜਾ ਜਿਹਾ ਆਪਾਂ ਜਿਹੜਾ ਗਾ ਸੀਮੈਂਟ ਵੀ ਲੈ ਲਈਏ, ਹੈ ਨਾ, ਹਲਕਾ ਜਿਹਾ। ਇਹ ਮੈਂ ਮਤਲਬ ਨਾ ਤਾਂ ਇਹ ਹਾਫ ਹੀ ਹੈ ਨਾ ਫੁੱਲ ਆ, ਮਤਲਬ ਪੌਣਾ ਜਗ੍ਹਾ, ਪੌਣਾ ਕੁਆਟਰ ਮਤਲਬ ਕਹਿ ਦੇਣਾ, ਹਾਫ ਕੁਆਟਰ ਹੈ ਨਾ। ਇਹ ਜਿਹੜਾ ਪਿਓਰ ਸੀਮੈਂਟ ਆ ਮੈਂ ਇਹਦੇ 'ਚ ਯੂਜ਼ ਕਰ ਰਹੀ ਹਾਂ। ਪਿਛਲੇ ਵਿੱਚ ਮੈਂ ਬਿਲਕੁਲ ਪਿਓਰ ਸੀਮੈਂਟ ਨਹੀਂ ਯੂਜ਼ ਕਰਿਆ, ਮੈਂ ਪਹਿਲਾਂ ਦੱਸ ਰਹੀ ਹਾਂ, ਮੈਂ ਇਹਦੇ ਵਿੱਚ ਹੀ ਯੂਜ਼ ਕਰ ਰਹੀ ਹਾਂ। ਠੀਕ ਹੈ, ਕਿਉਂਕਿ ਉਹਦੀਆਂ ਜਦੋਂ ਸ਼ੇਪਸ ਬਣਾਉਣੀਆਂ ਨਾ, ਤਾਂ ਸ਼ੇਪਸ ਬਣਦੀਆਂ ਨਹੀਂ, ਉਹਦੇ ਟੁੱਟ ਜਾਂਦੀਆਂ, ਇਸ ਕਰਕੇ ਉਹਦੇ ਚੰਕਸ ਬਣਾਉਣੀਆਂ। ਇਹਦੇ ਵਿੱਚ ਸੀਮੈਂਟ ਇਸ ਕਰਕੇ ਐਡ ਕਰ ਰਹੀ ਹਾਂ ਤਾਂ ਕਿ ਇਹਦੇ ਸ਼ੇਪਸ ਵੀ ਬਣ ਸਕਣ। ਠੀਕ ਹੈ, ਤਾਂ ਕਿ ਤੁਸੀਂ ਸ਼ੇਪਸ ਵੀ ਇੰਜੋਏ ਕਰ ਪਾਵੋ ਅਤੇ ਚਾਰਕੋਲ ਚੰਕਸ ਵੀ ਇੰਜੋਏ ਕਰ ਪਾਵੋ। ਠੀਕ ਹੈ, ਚਲੋ ਆਪਾਂ ਇਹ ਵੀ ਮਿਕਸ ਕਰ ਲੈਂਦੇ ਵਿੱਚ। ਅੱਛੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਕਹਿੰਦੇ ਨਾ ਵੀ ਬਿਲਕੁਲ ਫਰੈਸ਼ ਮਟੀਰੀਅਲ ਦੇ ਨਾਲ ਜਿਹੜਾ ਟਿਊਟੋਰੀਅਲ ਬਣਾਓ। ਹੁਣ ਤੁਸੀਂ ਦੇਖ ਲਓ, ਇਹ ਬਿਲਕੁਲ ਸਾਰਾ ਮਟੀਰੀਅਲ ਹੈ ਜਿਹੜਾ ਫਰੈਸ਼ ਹੈ। ਪਿਓਰ ਸੀਮੈਂਟ ਵੀ ਫਰੈਸ਼ ਹੈ, ਯੂਜ਼ ਨਹੀਂ ਕੀਤਾ ਹੋਇਆ। ਠੀਕ ਹੈ, ਚਾਰਕੋਲ ਐਸ਼ਸ ਵੀ ਫਰੈਸ਼ ਨੇਗੀਆਂ। ਇਹਨਾਂ 'ਚ ਅਜੇ ਤੱਕ ਆਪਾਂ ਕੁਛ ਵੀ ਯੂਜ਼ ਨਹੀਂ ਕੀਤਾ ਸੀਗਾ। ਉਸ ਤੋਂ ਬਾਅਦ ਆਪਣਾ ਜਿਹੜਾ ਕੰਕਰੀਟ ਐਡ ਕਰਿਆ ਗਿਆ ਆਪਾਂ, ਉਹ ਵੀ ਬਿਲਕੁਲ ਫਰੈਸ਼ ਲੈ ਕੇ ਆਉਂਦਾ ਹੋਇਆਗਾ। ਕੁਆਂਟਿਟੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ। ਠੀਕ ਹੈ, ਹੁਣ ਮੈਨੂੰ ਅੱਛੀ ਤਰ੍ਹਾਂ ਮਿਕਸ ਕਰ ਲਵਾਂ। ਠੀਕ ਹੈ, ਇੱਦਾਂ ਪੂਰਾ ਪ੍ਰੋਪਰ ਆਪਾਂ ਮਿਕਸ ਹੀ ਕਰਨਾ,
ਮੈਨੂੰ ਮਿਕਸ ਕਰ ਲੈਣ ਦੋ, ਮੈਂ ਉਨੀ ਦੇਰ ਪੌਜ਼ ਕਰਦੀ ਹਾਂ ਵੀਡੀਓ। ਜਦੋਂ ਇੱਕ ਵਾਰੀ ਮਿਕਸ ਹੋ ਜਾਏਗਾ ਫਿਰ ਦੁਬਾਰਾ ਆਪਾਂ ਆਨਲਾਈਨ ਆਉਂਦੇ ਹਾਂ। ਲਓ ਆਪਾਂ ਨੇ ਇਹ ਜਿਹੜਾ ਪ੍ਰੋਪਰ ਆ ਜਿਹੜਾ ਇਹਨੂੰ ਮਿਕਸ ਕਰ ਲਿਆ ਹੈਗਾ ਆਪਾਂ। ਹੁਣ ਕੰਕਰੀਟ, ਪਿਓਰ ਸੀਮੈਂਟ ਅਤੇ ਚਾਰਕੋਲ ਐਸ਼ਸ ਇਹ ਸਾਰੇ ਜਿਹੜੇ ਆ ਇਹ ਪ੍ਰੋਪਰ ਮਿਕਸ ਹੋ ਚੁੱਕੇ ਨੇ ਇਹਦੇ 'ਚ। ਤੇ ਹੁਣ ਆਪਾਂ ਨਾ ਇਹਨੂੰ ਇਹਦੇ ਵਿੱਚ ਆਪਾਂ ਪਾਣੀ ਯੂਜ਼ ਕਰਾਂਗੇ, ਠੀਕ ਹੈ। ਤੇ ਪਾਣੀ ਦੀ ਜਿਹੜੀ ਕੁਆਂਟੀਟੀ ਆ ਨਾ ਕਦੇ ਵੀ ਮੈਜਰ ਕਰਕੇ ਨਹੀਂ ਪਾਉਂਦੀ ਮੈਂ। ਦੇਖੋ ਇਹਦੇ ਵਿੱਚ ਮੈਨੂੰ ਪਤਾ ਮੈंने ਫਰੈਸ਼ ਪਿਓਰ ਸੀਮੈਂਟ ਵੀ ਯੂਜ਼ ਕੀਤਾ, ਫਰੈਸ਼ ਕੰਕਰੀਟ ਵੀ ਯੂਜ਼ ਕੀਤਾ। ਉਹ ਦੋਵੇਂ ਇਦਾਂ ਦੇ ਮਟੀਰੀਅਲ ਨੇ ਜਿਹੜੇ ਕਿ ਉਹਨੂੰ ਨਾ ਟੈਕਸਚਰ ਨੂੰ ਹਾਰਡ ਕਰਦੇ ਆ, ਹਲਕਾ ਜਿਹਾ ਹਾਰਡ ਕਰ ਦਿੰਦੇ ਹੈਗੇ, ਠੀਕ ਹੈ। ਇਸ ਕਰਕੇ ਆਪਾਂ ਪਹਿਲੀ ਵਾਰ 'ਚ ਜਦੋਂ ਵੀ ਕੁਆਂਟੀਟੀ ਪਾਣੀ ਦੀ ਯੂਜ਼ ਕਰਨੀ ਹੈਗੀ ਤਾਂ ਥੋੜੀ ਕਰਨੀ ਆ, ਬਹੁਤ ਜ਼ਿਆਦਾ ਨਹੀਂ ਕਰਨੀ, ਮਤਲਬ ਬਹੁਤ ਜ਼ਿਆਦਾ ਘੱਟ ਵੀ ਨਹੀਂ ਕਰਨੀ, ਨॉर्मल ਕੁਆਂਟੀਟੀ ਕਰਨੀ ਹੈ ਤਾਂ ਕਿ ਆਪਾਂ ਨੂੰ ਪਤਾ ਚੱਲੇ ਕਿ ਹਾਰਡ ਹੋ ਰਹੀਆਂ ਨੇ ਸ਼ੇਪਸ ਜਾਂ ਸੌਫਟ ਬਣ ਰਹੀਆਂ ਨੇ। ਥੋੜਾ ਪਾਣੀ ਪਾਉਣ ਤੋਂ ਬਾਅਦ ਹੀ ਪਤਾ ਚੱਲੇਗਾ ਆਪਾਂ ਨੂੰ। ਜੇਕਰ ਆਪਣੀ ਸ਼ੇਪਸ ਸੌਫਟ ਬਣ ਗਈਆਂ ਤਾਂ ਆਪਾਂ ਨੈਕਸਟ ਟਾਈਮ ਤੋਂ ਉਹਦੇ 'ਚ ਹਲਕਾ ਪਾਣੀ ਜ਼ਿਆਦਾ ਰੱਖਾਂਗੇ, ਠੀਕ ਹੈ। ਤੇ ਜਦੋਂ ਵੀ ਆਪਾਂ ਇਹ ਮਟੀਰੀਅਲ ਮਤਲਬ ਫਸਟ ਟਾਈਮ ਬਣਾਉਣਾ ਤਾਂ ਕੋਸ਼ਿਸ਼ ਕਰੋ ਜਿਹੜੀ ਸ਼ੇਪ ਆ ਨਾ ਸਿਲੈਂਡਰੀਕਲ ਲਿਓ, ਕਿਉਂਕਿ ਅਗਰ ਤੁਹਾਡੀਆਂ ਸ਼ੇਪਸ ਬਹੁਤ ਜ਼ਿਆਦਾ ਸੌਫਟ ਵੀ ਬਣ ਗਈਆਂ ਨਾ ਤਾਂ ਤੁਹਾਨੂੰ ਪਿਕ ਕਰਨੀਆਂ ਈਜ਼ੀ ਰਹਿਣਗੀਆਂ। ਚਲੋ ਇਹਦੇ ਵਿੱਚ ਆਪਾਂ ਪਾਣੀ ਮਿਕਸ ਕਰਦੇ ਹਾਂ, ਪਾਣੀ ਐਡ ਕਰ ਰਹੀ ਹਾਂ ਤੇ ਆਈ ਥਿੰਕ 2-3 ਲੀਟਰ ਜਿਹੜਾ ਹੈਗਾ ਇਹ ਪਾਣੀ ਹੋਣਾ। ਇਹ ਜਿਹੜਾ ਆਪਣਾ ਮਟੀਰੀਅਲ ਦੇ ਵਿੱਚੋਂ ਬਚਿਆ ਹੁੰਦਾ ਨਾ ਉਹ ਵਾਲਾ ਹੀ ਆ, ਜਿੱਦਾਂ ਕਿ ਆਪਾਂ ਕਹਿੰਦੇ ਨੇ ਨਾ ਪੇਸਟ ਵਾਲਾ ਜਿਹੜਾ ਪਾਣੀ ਬਚਿਆ ਹੁੰਦਾ ਗਾ, ਵੇਸਟ ਹੁੰਦਾ ਕਿਸੇ ਮਟੀਰੀਅਲ ਚੋਂ, ਉਹ ਵਾਲਾ ਪਾਣੀ ਇਹ ਯੂਜ਼ ਕੀਤਾ ਹੈ ਮਤਲਬ ਆਲਰੇਡੀ। ਦੇਖੋ ਹੁਣ ਸਾਊਂਡ ਅੱਛੀ ਹੋ ਗਈ ਨਾ ਇਹਦੀ, ਪਹਿਲੇ ਤਾਂ ਬਿਲਕੁਲ ਇਹਦੀ ਸਾਊਂਡ ਨਹੀਂ ਸੀ। आई थिंक 4-5 लीटर है जोड़ा ये वाटर यूज़ होएगा, यूज़ किया मैं। देखो फस्ट टाइम तो मैनू भी कोई एक्सपीरियंस नहीं होंदा ना भी ये टैक्सचर किदां दा बनेगा, बट मैं फस्ट टाइम इदां दे मतलब यूज़ करदी हाँ ट्रिक्स कि मेरा टैक्सचर जेकर सॉफ्ट हो जाएगा मैनू कोई दिक्कत नहीं है, है ना। बट जेकर मेरा टैक्सचर हार्ड हो जाएगा ना तो दिक्कत आएगी, मेरा टैक्सचर जो खराब हो जाएगा। इस करके फस्ट टाइम तो वाटर है जो तुसीं घट ही यूज़ करो। जेकर तुहाडी शेप्स सॉफ्ट हो भी गई तो कोई इशू नहीं है, नैक्सट टाइम तुसीं उन्हां नूं हार्ड कर पाओगे ਜਾਂ ਤਾਂ ज़्यादा पानी यूज़ करके ਜਾਂ सीमेंट यूज़ करके। बट जे पहले ही तुसीं ज़्यादा पानी ਜਾਂ ज़्यादा सीमेंट यूज़ कर लोगे तुहाडा टैक्सचर जेकर हार्ड हो गया तो समझो तुहाडा टैक्सचर ना हल्का खराब ही हो गया। हुण इहनूं आपां अच्छी तरह मिक्स कर लईए। तरह मिक्स कर लीए इनू आप, बहुत ज़्यादा क्वांटिटी है इस करके थोड़ा मैनू टाइम लगेगा इनू मिक्स करन ते। तुसीं चाहो तो ये पार्ट अपना स्किप कर दिओ मिक्सिंग वाला, अगर मिक्सिंग पसंद है तो तुसीं देख सकते हो। चलो हुण मैं ना थोड़ी देर वीडियो पॉज कर रही हूँ, मिक्सिंग जो प्रॉपर मिक्सिंग हो जाएगी ना फिर मैं तुहानूं दोबारा दिखावांगी। ये जी देखो सारिया शेप्स ने ना एक तरह देखा जाए तो सिलेंडरिकल ही ने ना, इन्हां दी लेंथ है जी है ना इदां की इस तरीके नाल मैं मिक्सिंग करिए, इस करके मेरा थोड़ा साह चढ़ा पाया, बहुत जोर लगता मिक्सिंग करन ते। ठीक है मैं कोशिश कर रही हूँ सारी शेप्स बना रही हूँ, सारी शेप्स क्यों बना रही हैं सारे इंजॉय भी कर लोगे तो मैनू फटाफट बना भी सकें, क्योंकि जो इस टाइम मटीरियल है ना ये मैनू लगता 10-15 kg ज़्यादा ही हो गया, क्योंकि हुण तो कॉन्क्रीट भी मिक्स हो गया ये एक क्वांटिटी है जी मोर दैन 15 kg हो गई है, टाइम बहुत लगा। इस करके मैं ना फटाफट सारिया शेप्स ही ने जी ट्राई कर लवांगी। जल्दी बन गया ने। चलो हुण मैं तुहानूं इहनूं बाहर कढ के दिखानी है। देखो शेप तो यह बिल्कुल एग्जैक्ट बिल्कुल सही बनी है ना, बट यदी जी मतलब हार्डनैस का आपां नूं ना टैक्सचर दा ड्राई होने तो बाद पता चलेगा ये हार्ड बन रही है जी सॉफ्ट बन रही है।
ਸੌਫਟ ਬਣ ਗਈ ਤੇ ਆਪਾਂ ਇਹਦੇ 'ਚ ਥੋੜਾ ਸੀਮੈਂਟ ਤੇ ਵਾਟਰ ਐਡ ਕਰ ਲਵਾਂਗੇ ਜ਼ਿਆਦਾ। ਐਂਡ ਜੇਕਰ ਨਾਰਮਲ ਬਣੀ ਫਿਰ ਤਾਂ ਕੁਛ ਐਡ ਕਰਨ ਦੀ ਲੋੜ ਹੀ ਨਹੀਂ ਹੈ। ਹਾਰਡ ਤੇ ਨਹੀਂ ਹੋਏਗੀ ਕਿਉਂਕਿ ਆਪਾਂ ਨੇ ਜ਼ਿਆਦਾ ਸੀਮੈਂਟ ਨਹੀਂ ਯੂਜ਼ ਕੀਤਾ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਯੂਜ਼ ਕੀਤੀ ਜਿਹੜੀ ਇਹਨੂੰ ਹਾਰਡ ਕਰੇ। ਤੇ ਹੁਣ ਮੈਂ ਤੁਹਾਨੂੰ ਸਾਰੀਆਂ ਸ਼ੇਪਸ ਜਦੋਂ ਬਣਾ ਦਿੱਤੀਆਂ ਨਾ ਉਸ ਤੋਂ ਬਾਅਦ ਦਾ ਲੁੱਕ ਦਿਖਾਉਣੀ ਹੈ। ਨਾਓ ਸੀ ਸ਼ੇਪਸ ਆਰ ਪ੍ਰੀਪੇਅਰਡ। ਸਾਰੀਆਂ ਸ਼ੇਪਸ ਆ ਜਿਹੜੀਆਂ ਇਹ ਬਣ ਚੁੱਕੀਆਂ ਨੇਗੀਆਂ ਤੇ ਵੱਖਰੀਆਂ ਵੱਖਰੀਆਂ ਸ਼ੇਪਸ ਬਣਾ ਦਿੱਤੀਆਂ ਨੇ ਮੈਂ। ਦੇਖੋ ਇਹ ਹਾਰਡ ਹੁੰਦਾ, ਸੌਫਟ ਹੁੰਦਾ। ਇਹਨੂੰ ਚੰਗੀ ਤਰ੍ਹਾਂ ਡਰਾਈ ਹੋਣ ਦੇਵਾਂਗੀ ਮੈਂ। ਤੇ ਚਾਰਕੋਲ ਐਸ਼ਸ ਜਿਹੜੀਆਂ ਡਰਾਈ ਹੋਣ ਤੇ ਟਾਈਮ ਬਹੁਤ ਲੈਂਦੀ ਆ ਤੇ ਐਟਲੀਸਟ ਮੈਨੂੰ ਲੱਗਦਾ 10-15 ਡੇਜ਼ ਲੱਗ ਜਾਣੇ ਆ। ਮੈਂ ਫੇਰ ਇਹਦੀ ਵੀਡੀਓ ਪ੍ਰਪੇਅਰ ਕਰਾਂਗੀ। ਤੇ ਜਿਹੜੇ ਇਹ ਵਾਲੇ ਚੰਕਸ ਪਏ ਨੇ ਇਹ ਵੀ ਇਸੇ ਦਾ ਹੀ ਮਤਲਬ ਟੈਕਸਚਰ ਆ, ਇਹਦੇ ਵਿੱਚ ਅਜੇ ਕੁਛ ਐਡ ਨਹੀਂ ਹੈਗਾ। ਬਟ ਜਦੋਂ ਆਪਾਂ ਵੀਡੀਓ ਬਣਾਵਾਂਗੇ ਇਹਨੂੰ ਵਿੱਚ ਹੀ ਮਿਕਸ ਕਰ ਦੇਵਾਂਗੇ ਤੇ ਸੇਮ ਹੀ ਟੈਕਸਚਰ ਰੈਡੀ ਹੋ ਜਾਏਗਾ। ਇਹ ਚੰਕ ਵੀ ਇਸੇ ਦੇ ਪਏ ਨੇ, ਉਹ ਚੰਕ ਵੀ ਇਸੇ ਦੀ ਪਏ ਨੇ ਚਾਰਕੋਲ ਐਸ਼ਸ ਦੇ। ਉਹ ਮੇਰੇ ਯਾਦ ਹੀ ਨਹੀਂ ਰਹੇ ਵਿੱਚ ਐਡ ਕਰਨੇ, ਤੇ ਵੈਸੇ ਵੀ ਉਹ ਡਰਾਈ ਨੇ, ਉਹ ਆਪਾਂ ਉਹਨਾਂ ਦੀ ਕਰੰਬਲਿੰਗ ਕਰ ਦੇਵਾਂਗੇ ਵੀਡੀਓ 'ਚ। ਤੇ ਸਾਰੀਆਂ ਸ਼ੇਪਸ ਆ ਜਿਹੜੀਆਂ ਰੈਡੀ ਆ। ਚਲੋ ਦੇਖਦੇ ਹਾਂ ਕਿਆ ਰਿਜ਼ਲਟ ਹੋ ਗਿਆ। ਤੇ ਜਲਦੀ ਕੋਸ਼ਿਸ਼ ਕਰਾਂਗੀ ਮੈਂ ਜਿੱਦਾਂ ਹੀ ਇਹ ਡਰਾਈ ਹੁੰਦੀਆਂ ਨੇ ਮੈਂ ਰਿਜ਼ਲਟ ਪੋਸਟ ਕਰਾਂਗੀ। ਥੈਂਕ ਯੂ ਸੋ ਮੱਚ। ਕੋਈ ਐਡੀਸ਼ਨਲ ਕੁਐਸਚਨ ਹੈ ਤਾਂ ਤੁਸੀਂ ਪੁੱਛ ਸਕਦੇ ਹੋਗੇ, ਠੀਕ ਹੈ। ਇਹਦਾ ਮੈਂ ਜ਼ਰੂਰ ਆਨਸਰ ਦੇਵਾਂਗੀ। ਕੋਈ ਵੀ ਤੁਹਾਡਾ ਕੁਐਸਚਨ ਹੈ ਨਾ ਇਸ ਟੈਕਸਚਰ ਦੇ ਰਿਗਾਰਡਿੰਗ ਮੈਂ ਜ਼ਰੂਰ ਆਨਸਰ ਦੇਵਾਂਗੀ। ਤੁਸੀਂ ਆਪਣਾ ਕੁਐਸਚਨ ਪੁੱਛ ਸਕਦੇ ਹੋ। ਥੈਂਕ ਯੂ ਸੋ ਮੱਚ। ਇੱਦਾਂ ਹੀ ਸਪੋਰਟ ਕਰਦੇ ਰਹੋ। ਦੇਖੋ ਸਾਰਾ ਸਟੱਫ ਆ ਜਿਹੜਾ ਪ੍ਰਪੇਅਰ ਪਿਆ ਹੈ। ਥੈਂਕ ਯੂ ਸੋ ਮੱਚ। ਬਾਏ ਬਾਏ, ਲਵ ਯੂ ਆਲ।